ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰਾ ਨਾਮ ਹੈ ਸਰਬਜੀਤ ਔਰ ਤੁਹਾਡੇ ਆਪਣੇ ਚੈਨਲ ਵਿੱਚ ਸਾਰਿਆਂ ਦਾ ਸਵਾਗਤ ਹੈ। ਔਰ ਗਾਇਜ਼ ਅੱਜ ਮੈਂ ਤੁਹਾਨੂੰ ਦੱਸਾਂਗੀ ਕਿ ਤੁਸੀਂ ਟਾਈਟਲ ਤੋਂ ਸਮਝ ਹੀ ਗਏ ਹੋਵੋਗੇ। ਅੱਜ ਮੈਂ ਤੁਹਾਨੂੰ ਦੱਸਾਂਗੀ ਜਿਹੜਾ ਮੇਰਾ ਲਾਸਟ 2 ਇਅਰਸ ਵਿੱਚ ਜੋ ਵੀ ਮੇਰੀ ਟਰੈਵਲਿੰਗ ਹਿਸਟਰੀਜ਼ ਰਹੀਆਂ ਮੈਂ ਤੁਹਾਨੂੰ ਦੱਸਾਂਗੀ, ਕਿਉਂਕਿ ਫਿਲਹਾਲ ਲੋਕਡਾਊਨ ਕਰਕੇ ਤਾਂ ਆਪਾਂ ਕਿਤੇ ਜਾ ਨਹੀਂ ਸਕਦੇ। ਤਾਂ ਤੁਹਾਨੂੰ ਅਸੀਂ ਦੱਸਾਂਗੇ ਅਸੀਂ ਕਿੱਥੇ ਕਿੱਥੇ ਗਏ ਹਾਂ ਔਰ ਕੁਝ ਇਮੇजेस ਹੈ, ਕੁਝ ਮੇਰੀਆਂ ਮੈਮੋਰੀਜ਼ ਹੈ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ। ਚੰਡੀਗੜ੍ਹ ਤੋਂ ਕਾफ़ੀ ਨਜ਼ਦੀਕ ਪੈਂਦਾ ਹੈ ਛਤਬੀੜ ਜ਼ੂ, ਜਿਨ੍ਹਾਂ ਦੇ ਕਿਡਸ ਹੈ, ਬੱਚੇ ਹੈ, ਬਹੁਤ ਸ਼ੌਕੀਨ ਹੈ, ਜ਼ੂ ਦੇਖਣਾ ਚਾਹੁੰਦੇ ਹੈ। ਜਦ ਵੀ ਤੁਸੀਂ ਕਦੀ ਚੰਡੀਗੜ੍ਹ ਆਉਂਦੇ ਹੋ ਤਾਂ ਤੁਸੀਂ ਜ਼ੀਰਕਪੁਰ ਪੈਂਦਾ, ਜ਼ੀਰਕਪੁਰ 'ਤੇ ਤੁਸੀਂ ਕਿਸੇ ਨੂੰ ਵੀ ਗੂਗਲ ਤੋਂ ਚੈੱਕ ਕਰਕੇ ਜਾ ਸਕਦੇ ਹੋ, ਕਾफ़ੀ ਨਜ਼ਦੀਕ ਪੈਂਦਾ ਉੱਥੋਂ। ਛਤਬੀੜ ਜ਼ੂ ਦੇ ਨਾਮ ਤੋਂ ਫੇਮਸ ਹੈ, ਤੁਸੀਂ ਇੱਥੇ ਜਾ ਸਕਦੇ ਹੋ। ਔਰ ਇੱਥੇ ਕਾफ़ੀ ਤਰ੍ਹਾਂ ਦੇ ਜਿਹੜੇ ਹੈ ਤੁਹਾਨੂੰ ਜਾਨਵਰ ਦੇਖਣ ਨੂੰ ਮਿਲ ਜਾਣਗੇ। ਔਰ ਸਭ ਤੋਂ ਵੱਡੀ ਗੱਲ, ਤੁਹਾਨੂੰ ਖਾਣ ਪੀਣ ਜੋ ਵੀ ਹੈ ਇੱਥੇ ਲੈ ਕੇ ਜਾਣ ਦੀ ਕੋਈ ਦੀਦੀ ਇੰਨੀ ਪ੍ਰੋਬਲਮ ਵਾਲੀ ਗੱਲ ਹੈ ਨਹੀਂ, ਕਿਉਂਕਿ ਉੱਥੇ ਸਾਰਾ ਕੁਝ ਅਵੇਲੇਬਲ ਹੈ। ਔਰ ਜੋ ਲੋਕ ज़्यादा वॉकिंग एक्सपीरियंस जिन्हों का ज़्यादा वधिया नहीं है, जो चलना नहीं ज़्यादा पसंद करते, तो कोई दिक्कत वाली गल नहीं है। उत्थे गड्डियां भी अवेलेबल होंदियां जो तुहानूं विद इन दी जू तुहानूं लैके ट्रैवल करनगियां और तुहानूं हर एक पॉइंट जिहड़ा तुहानूं उत्थे दिखाणगियां। तो चलो मैं तुहाडे नाल कुछ मैमोरीज़ हैं जो शेयर कर रही हूँ। और मैनूं एट लास्ट जिहड़ी वीडियो तुसीं देखण तो बाद मैनूं तुसीं ज़रूर दसना कि तुहानूं वीडियो किवें दी लगी, कमेंट करके। और इन फ्यूचर लॉकडाउन तो बाद असीं कित्थे जाइए तुसीं ये भी सानूं दसना, तो कोशिश करांगे तुहाडे वास्ते वो एरिया भी असीं कवर करिए। तो चलो देखते हैं।